हाँ जी, सत श्रीकाल जी सारे नूं। सत श्रीकाल। मेरा तुहानूं पता ही है, बोली तो पछाण लैंदे तुसीं, गंदी बोली है। लोकी मैसेज कर कर दसदे आ। इह मेरे नाल भाजी आ मनदीप सिंह आजाद जी। सत श्रीकाल भी सारिआं नूं। अज ड्राइवर सीट ते मैं आ। हाँ, ड्राइवर बदली कर लिया भी। अज लंबे आपां प्रोग्राम बनाउणा कि कोई मूवी मावी देखी जाए। हुण लाल सिंह चड्डा लगी आ, देखांगे जे ते टिकट मिल गई कोई माड़ी मोटी, दो चार सीटा हुई तो आप वेख आवे, नहीं तो वैसे खजल खुजल होने। क्यों भाजी? बिल्कुल हरमन, मैं ये कहना कि आमिर खान दी हुण तक जिन्नी भी फिल्मा देखी ना, जिन्ना भी ओहदा काम है, ओहदा रिसर्च वर्क बहुत हुंदा। बहुत रिसर्च करके पूरी टीम नूं ला के तकरीबन दो ढाई साल बाद एक कोई फिल्म कढ़दा है, ते ओहदी फिल्म हमेशा समाज लई प्रेरणादायक हुंदी है। बिल्कुल। इस करके मतलब फिल्म देखे तो बिना ओहदे प्रति कोई धारणा बनाना नहीं, मैं इहनूं कोई बहुती अकल वाली गल नहीं समझदा। फिल्म देखो, देखण तो बाद चंगी गल है ओहदी प्रशंसा करो, जिथे मतलब ओहदी आलोचना करन दी लोड़ है तो आलोचना भी करनी चाहीदी। इस करके सानूं जिहड़े बंदे ने इन्ने साल मेहनत करके फिल्म बनाई है, क्योंकि पोस्टर तो बहुत देर तुसीं देख रहे हो, उड़ीक रहे हैं भी कदों फिल्म आउंदी है इहदी, ते मैं तो यह समझदा कि भाई सारिआं नूं फिल्म देखनी चाहीदी, देखण तो बाद अपने जो भी प्रतिक्रम है देना चाहीदा। ठीक है जी। क्योंकि सोशल मीडिया से ना रौला बड़ा सुनया बड़े दिनों का, तो सच्ची गल है मैनू नहीं पता भी कदा विरोध होंडया की हिसाब तक है। वैसे भाजी कदा विरोध कर रहे? विरोध ज्यादातर ना यह दसा जा रहा है भी आमिर खान ने ना 2 साल पहला यह कह दिता सी कि भी मेरा दिल करता कि मैं अपने बच्चों परिवार को लेकर ना भारत तो बाहर चल जावा, कि असहनशीलता बहुत वध गई है भारत में। चलो उन्हें जो महसूस किया उन्हें गल कहती, सानू देश का संविधान हक दिंदा है कि जो असीं महसूस करते हैं एक्सप्रेस कर सकते हैं, अपनी गल कह सकते हैं। जो भारत के हालात ने सच्ची गल है, मैनूं तो बिलकुल लगता क्योंकि इहदे च तानाशाह ज्यादा हो गया ना, जिदा पहला हुंदा सी कि जिहदे कोल 4 पैसे आ ते ओहदा छत्र कायम आ, ओही चलदा बस। बिल्कुल। ठीक है, इहदे इत्थे देख लो इंडिया च हर चीज वकाऊ है। जे कोई माड़ा बंदा माड़े जी किते मच्छर मार दिंदा ओहदे ते पता नहीं कड़ी कड़ी धारा ला दिंदे आ। ते जे कोई जिहड़ा वड्डा ठग चोर है, जे किसे नूं बंदे मारन वास्ते भी भेज दिंदा, ओहदे वास्ते कोई बहुते ऑफेंस लगदे नहीं। ਇਹ ਜਿਹੜੀਆਂ ਕਾਲੀਆਂ ਭੇਡਾਂ ਚਿੱਟੀ ਸਿਰਕ ਬਣ ਕੇ ਪੰਥ ਚ ਰਲ ਗਈਆਂ ਨੇ ਨਾ, ਇਹ ਸਾਡੀ ਸੰਗਤ ਨੂੰ ਇਹ ਸਮਝਣਾ ਪੈਣਾ, ਇਹਨਾਂ ਨੂੰ ਇਹਨਾਂ ਦਾ ਬਾਈਕਾਟ ਕਰਨਾ ਪੈਣਾ। ਆਪ ਹੁਦਰੀਆਂ ਤੇ ਆ ਕੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਇਹਨਾਂ ਨੇ, ਸਿਉਂਕਿ ਇਸ ਕਰਕੇ ਕਹਿੰਦੇ ਆ ਵੀ ਇਹ ਅੰਦਰੋਂ ਖੋਖਲੀ ਕਰ ਦਿੰਦੀ ਤੇ ਉੱਤੋਂ ਸਾਰਾ ਕੁਝ ਵਧੀਆ ਵਧੀਆ ਲੱਗਦਾ ਹੁੰਦਾ, ਇਸ ਕਰਕੇ ਇਹਨਾਂ ਨੂੰ ਚਿੱਟੀ ਸਿਉਂਕ ਕਿਹਾ ਜਾਂਦਾ। ਸੋ ਬਿਲਕੁਲ ਹੈ ਇਹ ਚਿੱਟੀ ਸਿਉਂਕ, ਖਾ ਗਈ ਸਾਰਾ ਕੁਝ, ਲੁੱਟ ਕੇ ਖਾ ਗਈ। ਹੁਣ ਤੁਸੀਂ ਜਦੋਂ ਇਹਨਾਂ ਦੇ ਖੋਲੋਗੇ ਆਪਾਂ ਗੱਲ ਸਾਡੀ ਭਾਜੀ ਫੇਰ ਬਾਬਿਆਂ ਨੂੰ ਚੱਲ ਗਈ, ਪਤਾ ਨੀ ਕਿਉਂ ਸਾਡੀਆਂ ਗੱਲਾਂ ਫੇਰ ਉਧਰ ਨੂੰ ਚੱਲ ਜਾਂਦੀਆਂ। ਕਰੀਏ ਕਿ ਹੁਣ ਬਾਬਿਆਂ ਨੇ ਮਤਲਬ ਇੰਨਾ ਜ਼ਿਆਦਾ ਨੁਕਸਾਨ ਅਸੀਂ ਦੇਖ ਲਿਆ ਨਾ ਹੁੰਦਾ। ਜੀ ਜੀ। ਨਹੀਂ ਗੱਲ ਨਹੀਂ ਵੈਸੇ ਭਾਜੀ, ਚਲੋ ਸਾਡੀ ਤੇ ਚਲੋ ਚੱਲ ਜਾਂਦੀ ਹੈ। ਮੈਂ ਮੈਨੂੰ ਕੱਲ ਇੱਕ ਇੱਧਰ ਇੱਧਰ ਜਾਣਾ ਪਿੱਛੇ ਨਾ VR 50 ਗੇਅਰ ਛੋਟਾ ਕਰ ਲਓ। ਮੇਰਾ ਇੱਕ ਪਹਿਲਾਂ ਮੇਰਾ ਇੱਕ ਦੋਸਤ ਦੱਸ ਰਿਹਾ ਸੀ, ਮਿੱਤਰ ਮੇਰਾ ਕੋਈ ਉੱਥੇ ਸਰੂਪੇ ਦੇ ਰੰਡੀ ਖਾਨੇ ਸੀ, ਉਹ ਕਹਿੰਦਾ ਕਹਿੰਦਾ ਜਿੰਨਾ ਡੇਰਾ ਨਾ ਹਰ ਬੰਦੇ ਦੀ ਜ਼ੁਬਾਨ ਤੇ ਇੱਕੋ ਹੀ ਨਾਂ ਹੈ, ਹਰਮਨ ਬਾਜਵਾ। ਤੁਹਾਡਾ ਨਾਮ ਜਪਣ ਲੱਗ ਗਿਆ? ਹਾਂ ਹਾਂ। ਅੱਛਾ, ਹੁਣ ਵਾਹਿਗੁਰੂ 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 ਨਹੀਂ ਕਰਦੇ, ਹਰਮਨ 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 ਕਰਦੇ ਆ। ਭਰਾ ਨਾਂ ਇਹਨਾਂ ਦੇ ਅਗਰ ਮੈਨੂੰ ਛਿੱਕਾ ਹੀ ਨਹੀਂ ਹਟਦੀਆਂ ਸਾਰਾ ਦਿਨ। ਉਹ ਪਤਾ ਕੀ ਹੈ, ਇਹ ਵੈਸੇ ਇੱਕ ਚੰਗੀ ਗੱਲ ਇੱਦਾਂ ਹੈਗੀ ਆ ਵੀ ਚਲੋ ਹਰਮਨ ਹਰਮਨ ਤਾਂ ਕਹਿੰਦੇ ਹੋਣੇ, ਚਲੋ ਨਾਲ ਗਾਲਾ ਗੋਲਾ ਵੀ ਕੱਢਦੇ ਹੋਣੇ ਆ, ਤੇ ਆਪਣੇ ਚਲੋ ਪਾਪ ਵੀ ਉਹ ਕੱਟੇ ਜਾਂਦੇ ਹਨਾ। ਗੁਰੂ ਸਾਹਿਬ ਤਾਂ ਕਹਿੰਦੇ ਵੀ ਨਿੰਦਕ ਤਾਂ ਮਾਂ ਤੋਂ ਵੀ ਉੱਪਰ ਆ ਜਿਹੜਾ ਜੀਭ ਦੇ ਨਾਲ ਗੰਦਗੀ ਸਾਫ਼ ਕਰਦਾ ਹੈ, ਤੇ ਨਿੰਦਿਆ ਭਾਈ ਸਾਹਿਬ ਉਹਨੂੰ ਕਹਿੰਦੇ ਆ ਕਿ ਹੋਵੇ ਨਾ ਸੱਚ ਤੇ ਝੂਠ ਬਣਾ ਕੇ ਪ੍ਰਚਾਰਿਆ ਜਾਵੇ। ਕੱਢ ਦਿਓ ਪਰਚੀ ਜੀ, ਖਿੱਚ ਲਓ, ਜੇਬ ਜੀ ਪਾ ਲਓ, ਜਦੋਂ ਆਪਾਂ ਉੱਥੇ ਪੈਸੇ ਫੂਕਣੇ ਨਾ ਤੇ ਇਹਦੇ 'ਚ ਡਿਸਕਾਊਂਟ ਹੋ ਜਾਣਾ, ਮਤਲਬ ਫਿਰ ਪਾਰਕਿੰਗ ਸਾਡੀ ਵੱਜ ਜਾਣੀ। ਆਪਾਂ ਭਾਜੀ ਥੱਲੇ ਲਾਉਣੀ ਆ ਪਾਰਕਿੰਗ ਬੇਸਮੈਂਟ 'ਚ। ਮੈਂ ਕਿਹਾ ਪਹਿਲੀ ਸਫਾਰੀ ਦੇਖੀ ਜਿਹਨੇ ਚੌੜੇ ਟਾਇਰ ਪਾਏ ਆ, ਨਵੇਂ ਵਾਲੀ ਸਫਾਰੀ ਸੋਹਣੀ ਲੱਗਦੀ ਹੈ।
ਜਦੋਂ ਅਸੀਂ ਨਵੇਂ ਨਵੇਂ ਚੰਡੀਗੜ੍ਹ ਆਏ ਨਾ ਜਦੋਂ ਪਾਰਕਿੰਗਾਂ ਦੇਖੀਆਂ ਅਸੀਂ ਕਹਿੰਦਾ ਯਾਰ ਇੱਦਾਂ ਦੀਆਂ ਪਾਰਕਿੰਗਾਂ ਫਿਲਮਾਂ 'ਚ ਹੁੰਦੀਆਂ ਨਿੱਕੇ ਹੁੰਦੇ ਨਾ ਵਾਈਸ ਸਿਟੀ ਗੇਮ ਖੇਡਦੇ ਹੁੰਦੇ ਸੀ ਜਿਹੜੇ ਜਿਹੜੇ ਖੇਡਦੇ ਉਹਨਾਂ ਨੂੰ ਪਤਾ ਹੋਣਾ ਉਹ ਇੱਦਾਂ ਦੀਆਂ ਪਾਰਕਿੰਗਾਂ ਉਹਦੇ 'ਚ ਹੁੰਦੀਆਂ ਹੁਣ ਤਾਂ ਚਲੋ ਆਮ ਜਿਹੀ ਗੱਲ ਲੱਗਦੀ ਹੈ ਥੀਏਟਰ ਤਾਂ ਬੰਦ ਹੈ ਉਹ ਤਾਂ ਉਹਨੇ ਕਿਹਾ ਪਤਾ ਤਾਂ ਕਰ ਲਈਏ ਬਰਗਰ ਵਾਲਾ ਕੰਮ ਨਿਬੇੜਤਾ ਠੀਕ ਜੀ ਭਾਜੀ ਬਹੁਤ ਵਧੀਆ ਮੰਨਾਂ ਆਕਾਸ਼ ਹੁਣ ਇੰਨਾ ਮਹਿੰਗਾ ਖਾਕੇ ਵਿੱਚ ਵਧੇ ਨਾ ਕਹੀ ਯਾਰ ਠੀਕ ਨਹੀਂ ਲੱਗਦੀ ਗੱਲ Thank you.
ਜੀ ਦੋਸਤੋ ਹੁਣ ਇੱਥੋਂ ਅਸੀਂ ਵਾਪਸ ਜਾ ਰਹੇ ਹਾਂ ਮਾਲ ਤੋਂ ਪ੍ਰੋਗਰਾਮ ਤੇ ਇਹ ਬਣਾਇਆ ਸੀ ਕਿ ਅਸੀਂ ਦੇਖਾਂਗੇ ਮੂਵੀ ਤੇ ਇੱਥੇ ਆ ਕੇ ਪਤਾ ਲੱਗਿਆ ਕਿ ਸਾਰਾ ਪੀਵੀਆਰ ਹੀ ਬੰਦ ਹੈ ਕੁਝ ਉੱਥੇ ਰਿਪੇਅਰ ਵਰਕ ਚੱਲਦਾ ਪਿਆ ਤੇ ਚਲੋ ਇਹ ਜਿਵੇਂ ਜਿਵੇਂ ਨਾ ਜ਼ਿੰਦਗੀ ਵਿੱਚ ਅਸੀਂ ਜਿਹੜੇ ਚੈਲੰਜ ਨੇ ਉਹਨਾਂ ਨੂੰ ਐਕਸੈਪਟ ਕਰਦੇ ਜਾਂਦੇ ਹਾਂ ਤੇ ਲਾਈਫ 'ਚ ਤਰੱਕੀ ਵੀ ਹੁੰਦੀ ਹੈ ਤੇ ਜਿਹਨਾਂ ਚੀਜ਼ਾਂ ਤੋਂ ਅਸੀਂ ਕਾਫੀ ਫੈਸੀਨੇਟ ਹੁੰਦੇ ਹਾਂ ਤੇ ਹੌਲੀ ਹੌਲੀ ਉਹਦੀ ਆਦਤ ਬਣ ਜਾਂਦੀ ਹੈ ਤੇ ਸਾਨੂੰ ਉਹਨਾਂ ਤੋਂ ਕਹਿ ਲਓ ਵੀ ਅੱਗੇ ਤੁਰਨ ਦੀ ਲੋੜ ਪੈਂਦੀ ਹੈ ਹਾਂਜੀ ਹਾਂਜੀ ਬਿਲਕੁਲ ਤੇ ਚਲੋ ਠੀਕ ਹੈ ਆਕਾਸ਼ ਜੀ ਤੁਸੀਂ ਕੁਝ ਕਹਿਣਾ ਸਾਡੇ ਨਾਲ ਆਕਾਸ਼ ਵੀ ਹੈ ਜੀ ਆਕਾਸ਼ ਕਿਵੇਂ ਲੱਗਿਆ ਅੱਜ ਵਧੀਆ ਲੱਗਿਆ ਕੀ ਖਾਇਆ ਪਿਆ ਵੀ ਕੁਝ ਕੁ ਬਸ ਇੱਦਾਂ ਹੀ ਘੁੰਮ ਫਿਰ ਕੇ ਆ ਗਏ ਲੀੜੇ ਲੱਤੇ ਤੋਂ ਬੜੀ ਸ਼ਿਕਾਇਤ ਹੈ ਆਕਾਸ਼ ਨੂੰ ਅੱਛਾ ਕੀ ਕਹਿੰਦਾ ਕਹਿੰਦਾ ਯਾਰ ਲੋਕੀ ਖਿਆਲ ਨਹੀਂ ਰੱਖਦੇ ਕੱਪੜਿਆਂ ਦਾ ਉਹ ਤੇ ਮੈਂ ਵੀ ਕਹਿੰਦਾ ਡਰੈਸਿੰਗ ਸੈਂਸ ਨਹੀਂ ਹੈਗੀ ਲੋਕਾਂ ਨੂੰ ਬਿਲਕੁਲ ਵੀ ਕਿਉਂ ਆਕਾਸ਼ ਕਿਵੇਂ ਲੱਗੀ ਡਰੈਸਿੰਗ ਸੈਂਸ ਪਰਚੀ ਦੇ ਮੈਨੂੰ ਉਹਦੀ ਇਹ ਨਹੀਂ ਖਾ ਮੜੀ ਅਸੀਂ ਪਤਾ ਕਿ ਭਾਈ ਜੀ ਪਿੰਡਾਂ ਵਾਲੇ ਹੁੰਦੇ ਆ ਜੀ ਸਾਨੂੰ ਫਿਰ ਲੱਗਦਾ ਹੈ ਕੀ ਕਰਦੇ ਆ ਦੇਖੋ ਸਾਰਾ ਕੁਛ ਨਾ ਇਹ ਵੈਸਟਰਨਾਈਜ਼ ਹੋ ਗਿਆ ਜੋ ਵੀ ਜਿੰਨਾ ਕੁਛ ਇੱਧਰ ਡਿਵੈਲਪਮੈਂਟ ਹੋਈ ਸਾਰਾ ਵੈਸਟਰਨਾਈਜ਼ ਹੋਇਆ ਇਸ ਕਰਕੇ ਅਸੀਂ ਜਦੋਂ ਪੱਛਮ ਨੂੰ ਦੇਖਦੇ ਹਾਂ ਤਾਂ ਪੱਛਮ ਨੂੰ ਦੇਖ ਦੇਖ ਕੇ ਜੋ ਸਿੱਖਦੇ ਹਾਂ ਅਤੇ ਉੱਦਾਂ ਦੇ ਸਾਡਾ ਡਰੈਸਿੰਗ ਸਟਾਈਲ ਹੋ ਗਿਆ ਉੱਦਾਂ ਦਾ ਹੀ ਬੋਲਣ ਦਾ ਤਰੀਕਾ ਹੋ ਗਿਆ ਉੱਦਾਂ ਹੀ ਵਰਤਣ ਦਾ ਤਰੀਕਾ ਹੋ ਗਿਆ ਪਰ ਸਿਆਣੇ ਕਹਿੰਦੇ ਆ ਕਿ ਯਾਰ ਪੱਛਮ 'ਚ ਗਿਆ ਤਾਂ ਸੂਰਜ ਵੀ ਡੁੱਬ ਗਿਆ ਸੀ ਅਤੇ ਇਸ ਕਰਕੇ ਠੀਕ ਹੈ ਜਿੱਥੋਂ ਕੁਛ ਚੰਗਾ ਮਿਲਦਾ ਅਪਣਾ ਲੈਣਾ ਚਾਹੀਦਾ ਪਰ ਆਪਣੇ ਕਲਚਰ ਨੂੰ ਬਿਲਕੁਲ ਭੁਲਾ ਨਹੀਂ ਦੇਣਾ ਚਾਹੀਦਾ ਅਰਬ ਕੰਟਰੀਆਂ ਦੇ ਵਿੱਚ ਲੋਕੀ ਆਪਣਾ ਪਹਿਰਾਵਾ ਨਹੀਂ ਛੱਡਦੇ ਹਾਂ ਆਪਾਂ ਮਲੇਸ਼ੀਆ ਗਏ ਸੀ 2 ਸਾਲ ਪਹਿਲਾਂ ਤੇ ਉੱਥੇ ਆਪਾਂ ਦੇਖਿਆ ਸੀਗਾ ਕਿ ਉਹ ਆਪਣਾ ਪਹਿਰਾਵਾ ਨਹੀਂ ਛੱਡਦੇ ਆਪਣੇ ਪੂਰੇ ਡਰੈਸ 'ਚ ਰਹਿੰਦੀਆਂ ਹੈਗੀਆਂ ਕੁੜੀਆਂ ਮਤਲਬ ਪੂਰਾ ਮੂੰਹ ਸਿਰ ਢੱਕ ਕੇ ਚੰਗੀ ਤਰ੍ਹਾਂ ਹਜੇ ਉਹ ਸਾਡੇ ਨਾਲ ਬਹੁਤ ਅੱਗੇ ਆ ਦੇਸ਼ ਟੈਕਨੋਲੋਜੀ ਦੇ ਮਾਮਲੇ 'ਚ ਵੀ ਅਤੇ ਪੈਸੇ 'ਚ ਵੀ ਇੰਨੇ ਜ਼ਿਆਦਾ ਅੱਗੇ ਆ ਤਰੱਕੀ ਬਹੁਤ ਜ਼ਿਆਦਾ ਸਾਡੇ ਵਾਲੇ ਕਰਦੇ ਵੀ ਕੱਖ ਨਹੀਂ ਕੱਪੜਿਆਂ 'ਤੇ ਜ਼ੋਰ ਧਰਿਆ ਬਸ ਜਾਂ ਪਾਟੇ ਪੜੋ ਅਤੇ ਜਾਂ ਪਾਓ ਹੀ ਨਾ ਹੁਣ ਤਾਂ ਦੇਖੋ ਫੈਸ਼ਨ ਇੱਦਾਂ ਦਾ ਹੋ ਗਿਆ ਜਿੱਦਾਂ ਹੁਣ ਪਹਿਲਾਂ ਤਾਂ ਨਾ ਜਦੋਂ ਪਹਿਲਾਂ ਜੀਨ ਆਈ ਹੈ ਅਤੇ ਉਦੋਂ ਇੱਦਾਂ ਦੇ ਗਾਣੇ ਵੀ ਬਣੇ ਨੇ ਕਹਿੰਦੇ ਵੀ ਕਸੀਆਂ ਪੁਰਾਣੀਆਂ ਪੈਂਟਾਂ ਪਾਉਂਦੇ ਉਹਨੂੰ ਕਹਿੰਦੇ ਜੀਨ ਅਤੇ ਉਹ ਬਾਅਦ ਵਿੱਚ ਪਤਾ ਲੱਗਿਆ ਵੀ ਜੀਨ ਦਾ ਕਲਚਰ ਕਿੱਥੋਂ ਆਇਆ ਵੀ ਜਿੱਥੋਂ ਇਹ ਕਲਚਰ ਆਇਆ ਵੀ ਉਹ ਲੋਕ ਜਿਹੜੇ ਕਹਿ ਲਓ ਵੀ ਉਹਨਾਂ ਦਾ ਕੰਮ ਇੱਦਾਂ ਦਾ ਹੈਗਾ ਕੋਈ ਡੰਗਰਾਂ ਦਾ ਕੋਈ ਜੰਗਲਾਂ ਦੇ ਵਿੱਚ ਅਤੇ ਕੋਈ ਹੋਰ ਸਾਂਭ ਸੰਭਾਲ ਦਾ ਜਿੱਥੇ ਕਿ ਉਹ ਕਈ ਕਈ ਦਿਨ ਕੱਪੜੇ ਬਦਲ ਨਹੀਂ ਸਕਦੇ ਧੋ ਨਹੀਂ ਸਕਦੇ ਇਹ ਉਹਨਾਂ ਵਾਸਤੇ ਬਣੀ ਸੀ ਜੀਨ ਤਾਂ ਕਿ ਉਹ ਪਾਈ ਹੋਈ ਇੱਦਾਂ ਦੀ ਵੀ ਮਹਿਸੂਸ ਨਾ ਹੋਵੇ ਕਿ ਗੰਦੀ ਹੋਇਆ ਰੰਗ ਹੀ ਇੱਦਾਂ ਦਾ ਕੱਢਤਾ ਜਿਹਨੂੰ ਆਪਾਂ ਪੰਜਾਬੀ 'ਚ ਮੈਲ ਖੋਰਾ ਕਹਿ ਦਿੰਦੇ ਹਾਂ ਅਤੇ ਫਿਰ ਉਹ ਜਦੋਂ ਘੱਸ ਘੱਸ ਕੇ ਕਹਿ ਲਓ ਵੀ ਕਈ ਜਗ੍ਹਾ ਤੋਂ ਫਟ ਵੀ ਗਈ ਫਿਰ ਵੀ ਲੋਕਾਂ ਨੇ ਪਾਉਣੀ ਨਹੀਂ ਛੱਡੀ ਅਤੇ ਉਹ ਇਹਨਾਂ ਨੇ ਫੈਸ਼ਨ ਬਣਾ ਕੇ ਸਾਡੇ ਇੱਧਰ ਲਾਂਚ ਕਰ ਦਿੱਤਾ ਅਤੇ ਮਤਲਬ ਹੁਣ ਤਾਂ ਕੱਪੜੇ ਇੱਦਾਂ ਪਾਏ ਹੁੰਦੇ ਜਿਵੇਂ ਕਿਤੇ ਬੰਦੇ ਦਾ ਨਾ ਕਿਤੇ ਬਾਈਕ ਤੋਂ ਡਿੱਗ ਕੇ ਐਕਸੀਡੈਂਟ ਹੋਇਆ ਹੋਵੇ ਨਹੀਂ ਨਹੀਂ ਭਾਈ ਰਗੜਾ ਲੱਗਿਆ ਹੋਣਾ ਜਿੱਦਾਂ ਕੋਈ ਮੰਗਣ ਵਾਲਾ ਕਿਤੇ ਪਿੰਡ 'ਚ ਫਿਰਦਾ ਇਹਦੇ ਕੁੱਤੇ ਨਹੀਂ ਲੀਰਾ ਲੀਰ ਕਰ ਦਿੰਦੇ ਉਹ ਵਾਲਾ ਹਾਲ ਹੁੰਦਾ ਅੱਜ ਕੱਲ੍ਹ ਕੱਪੜਿਆਂ ਦਾ ਥੋੜ੍ਹਾ ਜਿਹਾ ਕਿ ਜਿਹੜੀ ਰੂਟੀਨ ਲਾਈਫ ਆ ਉਹਦੇ 'ਚੋਂ ਬ੍ਰੇਕ ਲੈ ਕੇ ਨਿਕਲੇ ਹਾਂ ਦੇਖੇ ਆ ਕਿ ਬਾਹਰ ਕੀ ਕੁਛ ਹੋ ਰਿਹਾ ਸੋ ਭਾਈ ਆਪਣੀ ਜਿਹੜੀ ਰੂਟੀਨ ਲਾਈਫ ਹੈ ਉਹਦੇ 'ਚੋਂ ਥੋੜ੍ਹਾ ਜਿਹਾ ਖੁਦ ਲਈ ਵੀ ਵਕਤ ਕੱਢੋ ਆਪਣੇ ਲਈ ਵੀ ਵਕਤ ਕੱਢੋ ਸਾਰੀ ਉਮਰ ਇੱਦਾਂ ਹੀ ਲੰਘ ਜਾਣੀ ਹੈ ਪਤਾ ਵੀ ਨਹੀਂ ਲੱਗਣਾ ਅਤੇ ਇਸ ਕਰਕੇ ਖੁਦ ਲਈ ਵੀ ਸਮਾਂ ਕੱਢੋ ਮਿਲਦੇ ਹਾਂ ਜੀ ਫਿਰ ਅੱਗੇ ਬਹੁਤ ਜਲਦੀ ਅਗਲੀ ਵੀਡੀਓ ਲੈ ਕੇ ਜੀ ਚੰਗਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਕਾਸ਼ ਸਤਿ ਸ਼੍ਰੀ ਅਕਾਲ